ਕੋਈ ਨਾ ਮੰਮਾ ਭਾਰੀ ਰੱਖੀ ਉਹ ਕੀ ਰੰਗ ਲਾਉਂਦੀ ਹੈ ਟੁੱਟ ਗਿਆ ਯਾਰ ਉੱਡ ਗਿਆ ਯੋ ਨਿਆਹੀ ਨੀ ਲੱਗੀ ਮਿੱਤਰੋ ਆਪਾਂ ਇਸ ਟਾਈਮ ਪਹੁੰਚੇ ਆ ਆ ਨੀ ਨਾ ਇੱਥੋਂ ਕ੍ਰੋਸ ਹੋਣੀ ਪਹਿਲਾਂ ਤੇ ਆ ਡਵਾਂਗੇ ਓ ਬਿੱਕੀ ਓਏ ਆ ਡਾਈਏ ਇਹ ਭੋਲੀ ਭਾਲੀ ਗਿਆ ਜੀ ਬਾਕੀ ਵੀਰ ਜੀ ਇਹਨੋ ਯਾਰ ਤੁਸੀਂ ਕਹਿ ਰਹੇ ਵੀਰੇ ਕਾਰਡ ਵਲੋਗ ਲੈ ਕੇ ਆਓ ਯਾਰ ਮਿੱਤਰੋ ਆਪਾਂ ਗਏ ਹਾਂ ਯਾਰ ਹਜ਼ੂਰ ਸਾਹਿਬ ਸੋ ਜਿਹਦੇ ਕਰਕੇ ਵਲੋਗ ਯਾਰ ਥੋੜ੍ਹੇ ਜਿਹੇ ਮਤਲਬ ਕਿ ਉੱਪਰ ਥੱਲੇ ਆ ਰਹੇ ਆ ਬਾਕੀ ਥੋੜ੍ਹੇ ਬਹੁਤ ਕੰਟੈਂਟ ਆਪਾਂ ਵਲੋਗ ਮਤਲਬ ਬਣਾ ਕੇ ਰੱਖਿਆ ਜਿਹੜੇ ਕਿ ਤੁਹਾਨੂੰ ਸ਼ਾਮੀ ਅਪਲੋਡ ਕਰਦੇ 6 ਵਜੇ ਸੋ ਜਿੱਦਾਂ ਕਿ ਇਹ ਵਲੋਗ ਵੀ 6 ਵਜੇ ਆਇਆ ਵਾ ਥੋੜ੍ਹੇ ਬਹੁਤ ਬਣਾ ਕੇ ਰੱਖਿਆ ਸੀ ਅਤੇ ਬਾਕੀ ਆਪਾਂ ਇੱਥੋਂ ਜਾ ਕੇ ਬਣਾਵਾਂਗੇ ਕਿੰਨੇ ਵਜੇ ਆਪਣਾ ਕਿ 2-3 ਤਰੀਕ ਨੂੰ ਘਰੇ ਚੱਲ ਜਾਣਾ ਵਾਪਸ ਫਿਰ ਉੱਥੇ ਬਣਾਵਾਂਗੇ ਵਲੋਗ ਬਾਕੀ ਗੁੱਡੀਆਂ ਲਾ ਕੇ ਘੈਂਟ ਘੈਂਟ ਅਤੇ ਸਟੈਸ਼ ਹੀ ਅਜੇ ਆਪਣਾ ਆਉਣਾ ਵਾ ਅਤੇ ਸ਼ੋਪਿੰਗ ਆਪਾਂ ਥੋੜ੍ਹੀ ਜਿਹੀ ਕਰਨੀ ਵਾ ਕਿਵੇਂ ਸਾਰੇ ਹੋਪ ਸੋ ਸਾਰੇ ਆਪਣੇ ਘਰ 'ਚ ਵਧੀਆ ਹੋਵੋ ਤਾਂ ਹੋਣੇ ਚਾਹੀਦੇ ਜੇ ਅੱਜ ਦੇ ਵਲੋਗ ਵਿੱਚ ਆਪਾਂ 3 ਕੁੜੇ ਡਾਉਣੇ ਆ ਸਿਰਫ 3 ਉਹ ਵੀ ਯੂਨੀਕ ਯੂਨੀਕ ਕਿਹੜੇ ਆਓ ਦਿਖਾਉਂਦਾ ਆਹ ਚੈੱਕ ਕਰੋ ਪਹਿਲਾਂ ਤਾਂ ਆਹ ਡਾਵਾਂਗੇ ਜਿਹਨੂੰ ਕਹਿੰਦੇ ਇੰਡੋਨੇਸ਼ੀਆ ਡਿਜ਼ਾਈਨ ਵਾਲੀ ਗਾਈਡ ਅਤੇ ਉਹਦੇ 'ਚ ਆਪਾਂ ਇੱਕ ਆਹ ਡਾਵਾਂਗੇ ਆਪਣਾ ਪਾਕਿਸਤਾਨੀ ਜਾਂ ਡਿਜ਼ਾਈਨ ਬੜਾ ਸੋਹਣਾ ਇਹ ਹੈਗਾ 1.5 ਦਾ ਵੀ ਫਿਰ ਆਪਾਂ ਡਾਵਾਂਗੇ ਆਹ 2-3 ਵਾਲੀ ਗੁੱਡੀ ਜਿਹਨੂੰ ਕਿ ਆਪਾਂ ਨਾਮ ਦਿੱਤਾ ਆਪਾਂ ਜੁੜਵਾ ਗਾਈਡ ਅਤੇ ਇਹ ਤਲਾਵਾਂ ਨਾ ਆਪਾਂ ਗਲਤ ਇਹ ਤਲਾਵਾਂ ਆਪਾਂ ਗਲਤ ਪਾ ਲਈਆਂ ਪੱਗੀ ਵੀ ਡਾਇਆ ਵਾ ਇਹ ਤਲਾਵਾਂ ਪਤਾ ਕਿੱਦਾਂ ਪੈਣੀਆਂ ਸੀ ਆਹ ਵਾਲੀ ਨਾ ਇੱਥੋਂ ਕ੍ਰੋਸ ਹੋਣੀ ਸੀ ਅਤੇ ਆਹ ਇੱਥੋਂ ਕ੍ਰੋਸ ਹੋਣੀ ਹੁਣ ਕੀ ਕਰੀ ਯਾਰ ਕਿੱਦਾਂ ਮਤਲਬ ਕ੍ਰੋਸ ਕਿੱਦਾਂ ਕਰਾਂਗੇ ਰਹਿਣ ਦੇ ਹੁਣ ਆਹ ਹੀ ਜਾਂਦੇ ਤਾਂ ਬਾਏ ਕਰਾਂਗੇ ਪਹਿਲਾਂ ਆਪਾਂ ਇੰਡੋਨੇਸ਼ੀਆ ਕਾਈਂਡ ਪੋਨੇ ਤਲਾ ਅਤੇ ਆਪਾਂ ਨੂੰ ਦੱਸਦੇ ਹਾਂ ਯਾਰ ਇਹਨੂੰ ਤਲਾਂ ਕਿਵੇਂ ਪੈਣੀ ਆ ਪਹਿਲਾਂ ਸਾਨੂੰ ਖੁਦ ਨੂੰ ਚੇਤਾ ਆ ਰਿਹਾ ਸੀ ਆਹ ਫੜਾਈ ਚੀਲਾ ਦੇ ਵੇਖੀ ਜਾਣ ਇਹ ਕਿਤੇ ਤਲਾਂ ਪਾਉਣੀ ਜੇ ਇੱਥੇ ਸਹੀ ਹੈ ਨਾ ਇੱਕ ਇੱਥੇ ਇੱਕ ਇੱਥੇ ਹਾਂ ਇੱਕ ਫਿਰ ਇੱਥੇ ਮਸੰਮੀ ਆ ਗਏ ਪੱਕੀ ਗੱਲ ਉਹ ਹੋਣਾ ਜੀ ਇੱਥੇ ਵੇਖਦੇ ਦੇਖੀ ਲੈ ਕੇ ਦੇਖੀ ਬ੍ਰੇਕ ਕਿੱਦਾਂ ਮਾਰ ਲੈ ਬਾਈ ਦੋ ਆ ਯਾਰ ਡਾਈਏ ਤਲਾ ਬਾਈ ਸੱਚ ਤਲਾ ਇੱਕ ਇੱਥੋਂ ਆਇਆ ਨੂੰ ਕਿੱਧਰ ਨੂੰ ਹੀ ਇੱਧਰ ਨਹੀਂ ਮੈਂ ਤੀਲੇ ਦੇ ਆਪਾਂ ਵੱਲ ਦੋਣਾ ਪਾੜ ਨਾ ਜਾਵੇ ਮੈਂ ਕਿੱਡੀ ਨਿਗੀ ਲੱਗਦੀ ਨਾ ਕੀ ਰੰਗ ਲਾਉਂਦੀ ਔਖਾ ਗੁੱਡੀ ਦਾ ਵਾ ਮਾੜੀ ਚੜ੍ਹਨ ਦੀ ਦੋ ਵੇਟ ਹੀ ਨਹੀਂ ਕਰਦਾ ਯਾਰ ਕੀ ਬੋਤੀ ਹੋ ਗਈ ਤੀਆ ਟੁੱਟ ਗਿਆ ਤਾਜ ਦਾ ਤੀਲਾ ਟੁੱਟ ਗਿਆ ਯਾਰ ਇਹ ਕਿਦਾਂ ਯਾਰ ਮੈਨੂੰ ਲੱਗਦਾ ਤੀਲੇ ਤਲਾ ਨਹੀਂ ਪਾਉਣੀ ਹੋ ਸਕਦਾ ਹਨਾ ਪਰ ਪਿਛਲੇ ਦੇ ਤਾਂ ਪਾਈ ਆ ਤਾਂ ਪਿਛਲੇ ਤੀਲੇ ਟੁੱਟ ਰਿਹਾ ਪਿਛਲੇ ਦਾ ਤੀਲਾ ਟੁੱਟਾ ਇਦਾਂ ਹੀ ਲੱਗਦਾ ਯਾਰ ਖਰਾਬੀ ਹੈ
ਕੋਲ ਯਾਰ ਇੱਕ ਮਿੰਟ ਇੱਥੇ ਕਿ ਤਲਾਂ ਪਾ ਕੇ ਵੇਖਣਾ ਹੁਣ ਮੈਂ ਜਾਂ ਵੇ ਨਾ ਇੱਥੋਂ ਇੱਥੇ ਤਲਾਂ ਪੈਣੀਆਂ ਵੇਖਣਾ ਹੀ ਨਹੀਂ। ਚਲੋ ਜੀ ਮਿੱਤਰੋ ਹੁਣ ਤਲਾਂ ਯਾਰ ਪਿੱਛੇ ਪਈਆਂ ਵਾ, ਹੁਣ ਦੇਖਦੇ ਹਾਂ ਕਿਵੇਂ ਉੱਡਦੀ ਆ। ਹੈਂ ਯਾਰ ਤੀਲਾ ਟੁੱਟ ਗਿਆ ਨਾ ਤਾਂ ਕਿ ਥੋੜ੍ਹੀ ਚੱਪਲ ਜਿਹੀ ਹੋ ਗਈ ਬੰਦਾ ਨੈਸ਼ ਹੀ ਮੈਂ ਦੱਸਿਆ ਜੀ ਸੱਚੀ ਨੈਸ਼ ਹੀ ਇੰਨੇ ਉਦਣ ਐਤਵਾਰ ਦੌੜਨੇ ਐਤਵਾਰ ਵੀ ਪਤਾ ਗੁੱਡੀ ਕਿੰਨੇ ਦੀ ਕੱਲੀ ਕਿੰਨੇ ਦੀ ਹੋਗੀ ਦੱਸੀ ਦੱਸੀ 200 ਰੁਪਏ ਦੀ ਗੁੱਡੀ ਕੱਲੀ ਆ ਨੈਸ਼ਾ 5 ਰੁਪਏ ਦੀ ਵੀ ਰਹਿਣ ਦਿੱਤੀ ਤੀਲਾ ਨਾਲ ਜੋੜ ਕੇ ਨਾ ਟੇਬਲਾ ਦੇ ਉੱਤੇ ਯਾਰ ਮਸੰਮੀ ਦਿਆ ਤੀਲਾ ਫੇਰ ਲਾਇਆ ਜੇ ਹੁਣ ਵੇਖਦੇ ਆ ਪੂਛ ਹੀ ਬੜੀ ਤਗੜੀ ਲਾਈ ਸੀ ਭਾਊ ਹੁਣਾਂ ਨੇ ਗੱਲ ਤੇ ਉੱਥੇ ਆਈ ਨੀ ਨਾ ਕਹੋ ਕਈ ਦੱਸਤਾ ਜਾਣਾ ਮੈਂ ਤੈਨੂੰ ਮੂੰਹ ਘੁਮਾਲਾ ਕਿਸੇ ਬੰਦੇ ਪਾਸੇ ਹੋਰ ਮੈਂ ਪਾਲਾ ਕੇ ਟੁੱਟੀ ਆ ਵਿਆਹ ਹੁਣ ਗੱਟੂ ਫੜ ਲਓ ਯਾਰ ਕੋਈ ਉਹ ਚੌਥੇ ਮਹੀਨੇ ਚੱਲ ਘੰਟਾ ਆ ਗੱਟੂ ਲੈ ਕੇ ਉੱਡ ਗਈ ਉਹ ਨੈਸ਼ ਨੀ ਲੱਗੀ ਫਾਈਨਲੀ ਮਿੱਤਰੋ ਏਅਰ ਗੁੱਡਾ ਆਪਾਂ ਅੱਗੇ ਬੈਠਾਇਆ ਵਾ ਤਾਂ ਹੀ ਉੱਡ ਗਿਆ ਵਾ ਮਸਮੀ ਤੋਤੇ ਵਾਲੀ ਡਾਉਂਦੇ ਆ ਤੋਤੇ ਵਾਲੀ ਉਹ ਕੱਲ ਡਾਉਂਦੇ ਆ ਪੋਤੇ ਉਹ ਇੱਥੇ ਡਾਉਂਦੇ ਮੰਨ ਲਾ ਉੱਡੂਗੀ ਕਿ ਨਹੀਂ ਚੱਲ ਪਤੰਗ ਲੈਂਦੀ ਵੇਖੀ ਚਾਰ ਫੁੱਟ ਥੋੜਾ ਖੋਣੀ ਸਾਹਮਣੇ ਨੂੰ ਖੋਣੀ ਭੈਣ ਸਾਹਮਣੇ ਨਹੀਂ ਲਾ ਦੇਣੀ ਮੈਂ ਭੈਣ ਜਿੱਦਾਂ ਡੋੜੇ ਰੋਜ਼ ਤੀਲੇ ਟੁੱਟ ਜਾਣਾ ਉਹ ਤੋੜੀ ਨਾ ਕੱਲ੍ਹ ਭੈਣ 200 ਵਾਲੀ ਉਹ ਨਾ ਹੀ ਪੈਰਾਂ ਸੁੱਟਤੀ ਤੁਸੀਂ ਯਾਰ ਮੈਂ ਜੈਕਟ ਜੀ ਲਾ ਲਾ ਅੱਜ ਮੈਂ ਚਿੱਟੀ ਜਿਹੀ ਹਲ ਪਾਈ ਆ ਹਾਂ ਉੱਡਣ ਦਿਆ ਯਾਰ ਤੇ ਤੂੰ ਉੱਡਣ ਦਾ ਗਿਆ ਵਾ ਮੈਨੂੰ ਪਤਾ ਵਾ ਇੱਦਾਂ ਨਹੀਂ ਕੰਨੀ ਜਾਣੀ ਖਿੱਚ ਗਿਆ ਜੀ
ਚੇਚਾ ਸੱਦਿਆ ਵਡਾ ਲਈਓ ਭਾਈ ਸਾਹਿਬ ਨੂੰ, ਪੁੱਠੀਆਂ ਤਲਾਵਾਂ ਪਾਉਣ ਨੂੰ ਅਸੀਂ ਇੱਧਰ ਨੂੰ ਤਲਾਵਾਂ ਪਾਈ ਜਾਂਦਾ ਜੀ, ਭੁਲੇਖਾ ਬਹਿ ਗਿਆ ਜਾਣਾ, ਭੁਲੇਖਾ ਬਹਿ ਗਿਆ ਮਾਮਾ ਇੱਧਰ ਤਾਂ ਦੱਸਦਾ ਗੱਲ ਦੱਸਦਾ ਇੱਧਰ ਭੁਲੇਖਾ ਨਾ ਜਦੋਂ ਨਾ ਆਪਣਾ ਯਾਰ ਅਸੀਂ ਨਾ ਮਤਲਬ ਮੇਰਾ ਸਕੂਲ ਦਾ ਯਾਰ ਦੋਸਤ ਇਹਨਾਂ ਇਕੱਠੇ ਪੜ੍ਹ ਰਹੇ ਛੇਵੀਂ ਸੱਤਵੀਂ ਤੋਂ, ਅਤੇ ਦਸਵੀਂ ਦੀ ਗੱਲ ਤਾਂ ਦੱਸਦਾ ਦਸਵੀਂ ਨਾ ਪੱਗਾਂ ਬੰਨੇ ਸਟਾਰਟ ਕੀਤੀਆਂ ਦੱਸਦਾ ਘਰ ਵਾਲੇ ਲੈਟ ਅਸੀਂ ਨਾ ਮਤਲਬ ਦਸਵੀਂ ਨੇ ਪੱਗਾਂ ਬੰਨੇ ਸਟਾਰਟ ਕੀਤੀਆਂ ਨਵੀਆਂ ਨਵੀਆਂ, ਅਤੇ ਉਹਦਾ ਕਿੱਥੇ ਬੰਦੇ ਬੰਦੇ ਨੇ ਆਉਂਦੀ ਮਾੜੀ ਮੋਟੀ ਲਵੇਟੇ ਮਾਰ ਕੇ ਜਾਈਦਾ ਸੀ, ਅਤੇ ਆਹ ਸਾਡਾ ਭਾਅ ਮੁਸੰਮੀ ਨਾ ਜਿਹੜਾ ਪੱਗ ਬੰਨ ਗਿਆ ਪਹਿਲੇ ਦਿਨ ਪੱਲੇ ਇੱਧਰ ਨੂੰ ਹੁੰਦੇ ਆ ਵੀਰ ਇੱਧਰ ਨੂੰ ਪੱਲੇ ਬੰਨ ਆਇਆ ਪਹਿਲੇ ਦਿਨ ਤੇ ਯਾਰ ਹੋ ਜਾਂਦਾ ਹਨਾ ਪੁੱਠੀ ਪੱਗ ਬੰਨਦਾ ਆ ਪਹਿਲੇ ਦਿਨ, ਫਿਰ ਪੁੱਠੀ ਪਤਾ ਕਿਉਂ ਸੀ ਇਹਨੂੰ ਆਪਣੇ ਸ਼ੀਸ਼ੇ ਆ ਪਰ ਬਿੰਨ ਨਾ ਆਪਣਾ ਆਪਣਾ ਫੇਸ ਉੱਧਰ ਤੇ ਦਿਖਦਾ ਵਾ ਅਤੇ ਇਹਨੂੰ ਸ਼ੀਸ਼ੇ ਲੱਗਾ ਕਿ ਤਾਂ ਮੈਂ ਸਿੱਧੀ ਬੰਨ ਰਿਹਾ ਵਾ ਉੱਦਾਂ ਹੀ ਪਹਿਲਾਂ ਪਹਿਲਾਂ ਦਿਨ ਹੁੰਦਾ ਯਾਰ ਉੱਦਾਂ ਅਗਰ ਮੈਂ ਸਿੱਧੀ ਬੰਨ ਆਇਆ ਉੱਦਾਂ ਜੇ ਤਲਾਵਾਂ ਵੀ ਇੱਦਾਂ ਹੀ ਕੀਤੀਆਂ ਸੀ ਪਰਾ ਗੁੱਡਾ ਨਾ ਉਹ ਤਾਂ ਸੁੱਟਦੀ ਗਵਾਂਢੀਆਂ ਲਾਦੀ ਦੇਣਾ ਨਹੀਂ ਉਹਨਾਂ ਨੇ ਛੋਟੀ ਬੜੀ ਪੈ ਗਈ ਆ ਕਿੱਧਰ ਪਾਉਣ ਡਿਆ ਵਾ ਇੱਥੇ ਪਾਉਣੀ ਆ ਉੱਧਰ ਗੰਡ ਮਾਰਨ ਲੱਗਾ ਸੀ ਉਹ ਭਰਾਵਾ ਕਿੱਥਾਂ ਸੱਦੇ ਵੱਡਾ ਲਈਓ ਚੱਲ ਉੱਡ ਤੇ ਗਿਆ ਸਹੀ ਹੁਣ ਆਪਾਂ ਦੂਜਾ ਉਡਾਉਂਦੇ ਆ ਪਾਕਿਸਤਾਨ ਨਾ ਮਾਮਾ ਭਾਰੀ ਰੱਖੀ ਉਹ ਫਲ ਕੀ ਗਾਰ ਫੜ ਕੇ ਗੰਡਾ ਮਾਰ ਵਡਾ ਲਈਏ ਬੰਦਾ ਸੱਦਿਆ ਹੀ ਗੁੱਡੇ ਭਾਰੇ ਕਰਨ ਨੂੰ ਮਤਲਬ ਗੁੱਡਾ ਇੰਨਾ ਫੇਰ ਡਾ ਜਾਣ ਸਹੀ ਉੱਡ ਰਹਿ ਇੰਨਾ ਘੈਂਟ ਘੈਂਟ ਨੀ ਉੱਡਣਾ ਤੋੜ ਦੇ ਤੂੰ ਵੇਖੀ ਕੀ ਇਹਨਾਂ ਵਾ ਲਾ ਹੀ ਲੈਂਦੇ ਇਥੋਂ ਤੋੜਦੀ ਨਾ ਸੱਚੀ ਯਾਰ ਇਹ ਗੁੱਡਾ ਬੜਾ ਹੀ ਸੈੱਟ ਉੱਡ ਰਿਹਾ ਜੀ ਤਾਂ ਦਾ ਮਜ਼ਾ ਆ ਰਿਹਾ ਕਦੇ ਗੁੱਡੇ ਘੁੰਮਦੇ ਵਾ ਤੁਸੀਂ ਉਹ ਭਰਾ ਹਜੇ ਘਰੋਂ ਨਿਕਲ ਆਉਂਦੇ ਇੱਕ ਮਿੰਟ ਆਹੋ ਘਰੋਂ ਨਿਕਲਿਆ ਨੀ ਘਰ ਦੀ ਛੱਤ ਤੇ ਵਿਚਾਰਾ ਨੱਚਣ ਡਿਆ ਸੀ ਤੇ ਕਹਿੰਦਾ ਘੁੰਮਣ ਡਿਆ ਸੀ ਜਪ ਕਰੇ ਆ ਬੜਾ ਹੀ ਵਾਣੀ ਇਹਨੂੰ ਬੜੀ ਸਹੀ ਲੱਗਣ ਦੀ ਵਾ ਯਾਰ ਬਾਕੀਆਂ ਨੂੰ ਨਹੀਂ ਲੱਗੀ ਪਾਣੀ ਕਿਉਂ ਬਾਕੀ ਗੁੱਡੇ ਨਹੀਂ ਸਹੀ ਇੱਥੇ ਆੜ ਜਾਂਦੇ ਹੋਣੇ ਨਾ ਇੱਧਰ ਦੀ ਵਾ ਕਦੀ ਕਦੀ ਚੱਕ ਕਰ ਓਏ ਗੁੱਡਾ ਡੋਣਾ ਉਹ ਸਵਾਦ ਹੀ ਵੱਖਰਾ ਹੀ ਉਹ ਤਾਂ ਹਵਾ ਵੀ ਤੇਜ਼ ਹੋਣੀ ਥੋੜੀ ਜਿਹੀ ਹੋਣਾ ਖਿੱਚ ਕੇ ਵੇਖ ਖਿੱਚੀ ਮਾਰ ਹਣਾ ਬੜਾ ਮਤਲਬ ਕਿ ਹਣਾ ਸੈੱਟ ਜਾਇਆ ਮਸਾਂ ਵੀ ਤੁਸੀਂ ਵੇਖੀ ਚੱਕ ਕਰੀ ਖਿੱਚ ਕੇ ਵੇਖਿਓ ਨਾ ਖਿੱਚ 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 ਹਾਂ ਤਾਂ ਖਿੱਚੀ ਆ ਹਣਾ ਖਿੱਚ ਕੇ ਵਗਦਾ ਆ ਪੂਰਾ ਦਮ ਕੇ ਭਰ ਆਇਆ ਪਰ ਦੱਬ ਕੇ ਚੱਲਦਾ ਇਹਦਾ ਹਣਾ ਕਹਿਣ ਨਹੀਂ ਮਸੰਮੀ ਚੈੱਕ ਕਰ ਦੇਣੀ ਓਏ ਚੈੱਕ ਕਰ ਲਾ ਮਾਮਾ ਬਾਈ ਨੈਸ਼ ਲਾ ਹੀ ਦੇਣੀ ਤੂੰ ਚੁੱਕ ਲਾ ਮੰਮਾ ਘੁੰਮਦਾ ਹੀ ਬਾਜੋ ਤਰੇਕ ਤੇ ਸੁੱਟ ਦੇਗਾ ਵਡਾਲੀਓ ਆਏ ਆ ਗੋਡੇ ਅਡਾਉਣ ਮਾੜੀ ਮੋਟੀ ਜਿੰਸੇ ਦੱਸ ਇਹਨੂੰ ਕੁਛ
ਕਿਉਂਕਿ ਇੰਨਾ ਹੀ ਹੈ ਸਿਰਫ ਅੱਜ ਵਲੋਗ ਕਰਨਾ ਹੈ, ਪਿੱਛੇ ਪਿੱਛੇ ਵਾਲਾ ਕੰਮ ਨਾ ਬਾਏ ਕਰਾਂਗੇ। ਹੁਣ ਆਪਾਂ ਚੱਲੇ ਹਾਂ ਬਾਹਰ ਘੁੰਮਣ ਫਿਰਨ, ਘੁੰਮਣ ਫਿਰਨ ਹੀ ਬਸ, ਥੋੜ੍ਹਾ ਬਹੁਤ ਕੰਮ ਆ ਸਾਨੂੰ, ਕੰਮ ਨੂੰ ਚਾਹੀਦਾ ਵਾ ਘੁੰਮਣ ਫਿਰਨ ਵਾਲੇ ਕੰਮ ਘੱਟ ਹੁੰਦੇ ਆ। ਕਿਉਂ ਬਾਦਸ਼ਾਹ ਕੀ ਘੁੰਮਣ ਜਾਣਾ ਵਾ? ਇੰਨੇ ਘੁੰਮਣ ਜਾਣਾ ਖਿੱਚੀ ਆ ਫਿਰ ਪੌੜੀ ਨਾ ਹੁੰਦੀ ਨਾ ਉਧਰ ਜਾਣਾ ਸੀ ਤੇ ਨਾ ਸੀ, ਤੂੰ ਫੇਰ ਲਾ ਦੇਣੀ ਉਹ ਗੁੱਡੇ ਨੂੰ ਪਲੇਟ ਕਰ ਦਿਓ ਖਾਣਾ। ਭੁੱਖ ਲੱਗੀ ਆ ਮਿੱਤਰ, ਜਾਣ ਤੋਂ ਪਹਿਲਾਂ ਆਪਾਂ ਸੋਚਿਆ ਭਟੂਰੇ ਖਾ ਲਿੱਤੇ ਜਾਣ, ਆਈ ਨੋ ਇਹਨਾਂ ਨਾਲ ਖਰਾਬ ਹੋ ਜਾਣਾ, ਪਰ ਭੁੱਖ ਲੱਗੀ ਆ ਕੀ ਕਰੀਏ। ਜੇ ਆਪਾਂ ਸਕੂਲ ਲਵਾਈ ਦਾ ਹੁੰਦਾ ਨਾ ਸਕੂਲ ਟਾਈਮ, ਉਦੋਂ ਰੋਜ਼ ਖਾਈ ਦਾ ਹੁੰਦਾ, ਇੱਥੋਂ ਲੰਘਣਾ ਖਾ ਕੇ ਜਾਂ ਆਉਣਾ ਖਾਣਾ। ਫੜ ਫੜ ਬਹਿ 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 ਲਿਆਓ ਸਾ ਉਹ ਗਰਮ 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 ਲੱਗ ਗਿਆ ਕੰਮ ਹੋਏ। ਆਈਏ ਮਿੱਤਰੋ, ਯਾਰ ਸੱਚੀ ਮੰਨ ਨਾ, ਆਪਣੇ ਸਕੂਲ ਟਾਈਮ ਯਾਦ ਆ ਗਈ ਮਜ਼ਾਕ, ਮਨ ਭਾਵੇਂ ਨਾ ਮਨ। 25 ਰੁਪਏ ਦੇ ਪਲੇਟ ਇੰਨਾ ਮੈਨੂੰ ਖਾਣ ਲੱਗਿਆ ਨਾ, 20 ਰੁਪਏ ਦਿੰਦੀ ਪਲੇਟ, ਫਿਰ 25 ਹੋ ਗਈ ਤੇ ਹੁਣ 30 ਹੋ ਗਈ ਜੇ। ਜਾਂਦੇ ਜਾਂਦੇ ਖਾਈਏ ਤਾਂ ਫਿਰ ਆਪਾਂ ਚੱਲਦੇ ਹਾਂ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਸੈਂਟਰ ਫਰੈਸ਼ ਜਾਂ ਸੈਂਟਰ ਓਰਬਿਟ ਜੋ ਵੀ ਕਹਿ ਲਓ, ਕੌਣ ਕੌਣ ਦੀਵਾਨਾ ਦੱਸੋ ਇਹਦਾ ਵੀ, ਚੱਲ ਭਾਊ ਨੇ ਉਹ ਦੇਖਦੇ ਸਾਰੀਆਂ ਹੀ। ਸਾਲੇ ਮੈਨੂੰ ਭੁੱਲ ਗਿਆ ਆਪਾਂ ਵਲੋਗ ਵੀ ਕਰਦੇ ਆ। ਤੇਰਾ ਮਿੱਤਰੋ ਆਪਾਂ ਇਸ ਟਾਈਮ ਪਹੁੰਚੇ ਆ GND ਯੂਨੀਵਰਸਿਟੀ, ਰਾਤ ਦਾ ਟਾਈਮ ਖਾ ਦਿੱਤਾ ਜਾਵੇ ਕਿੰਨਾ ਹੋਇਆ, ਇਸ ਟਾਈਮ ਖਾ ਦਿੱਤਾ ਇਹਨੂੰ ਲੱਗਣ 6 ਵੱਜ ਗਏ ਆ, ਤੇ ਸਾਡੀ ਆਵਾਜ਼ ਇੰਨੀ ਕਿ ਸੁਰੀਲੀ ਹੋ ਚੁੱਕੀ ਆ ਕਿ ਹੁਣ ਹੀ ਸਾਰੇ ਸਿੰਗਰ ਫੇਲ ਕਰ ਦੇਣੇ ਆ। ਅਸੀਂ ਆਪਣਾ ਇੱਕ ਚੈਨਲ ਖੋਲ੍ਹਣ ਲੱਗੇ ਹਾਂ ਗੀਤਕਾਰੀ ਦਾ, ਜੇ ਤੇ ਸੁਰ ਲਾ ਲਾ ਕੇ ਰੀਲਾ ਵੀਡੀਓ ਪਾਇਆ ਕਰਨੀ ਆ ਵਾ ਭਾਜੀ, ਪਰ ਇਸ ਨੇ ਐਡ ਖੋਲੀ ਜਾਂਦੇ ਇੰਨੀਆਂ ਕੁੜੀਆਂ ਐਡ ਕੀਤੀਆਂ, ਕਿੱਥੇ ਲੈ ਕੇ ਜਾਣੀਆਂ ਭਾਜੀ, ਅੱਗੇ ਕਿੱਥੇ ਜਾਣੀਆਂ ਹੈ ਦੱਸੋ, ਨਾਲ ਹੀ ਲੈ ਕੇ ਜਾਣੀਆਂ ਜੀ। ਅਸੀਂ ਇੱਥੇ ਸਿਰਫ ਆਏ ਆ ਇੱਕ ਅਫਵਾਰੇ ਕਰਕੇ, ਆਪਾਂ ਇਹਦੀ ਵੀਡੀਓ ਬਣਾਏ ਆ ਤੇ ਦੇਖਦੇ ਆ ਕਿਤੇ ਵੀਡੀਓ ਆਉਂਦੀ ਆ, ਤੇ ਇਹਦਾ ਲੈਟ ਜੀ ਬੜੀ ਸੋਹਣੀ ਲਾਈ ਭਾਜੀ ਨੇ, ਕੀ ਗੱਲ ਪੁੱਛ ਬਲਬੂਲ ਬੱਚਾ ਦੇ ਫਰੀ ਸਸਤੀ ਹੋ ਗਈ ਲਾਤਾ ਪੁੱਛਾ ਕਰ, ਤੇਰੀ ਨੂੰ ਇਹ ਕਿੱਥੇ ਜਾਣ ਡਿਆ, ਮਾਮਾ ਚੰਦਰਮਾ ਤੇ ਪਹੁੰਚਣ ਡਿਆ, ਉਹ ਵੇ ਉੱਤੇ ਵਾਲਾ ਉਹ ਇਹ ਵਿੱਚ ਕੈਮਰੇ ਨੇ ਲੈ, ਉਹ ਚੰਦਰਮਾ ਤੱਕ ਪਹੁੰਚਣ ਡਿਆ ਜੀ, ਕਿਹੜੀ ਲੈਟ ਹੁੰਦੀ ਆ, ਉਹ ਲੈਟ ਨਹੀਂ ਮਾਮਾ ਬਲੂ ਭਾਈ ਕਿੱਧਰ ਲਿਆ, ਉਹ ਇੱਧਰ ਆ ਲੱਖੜ ਤੇਰੀ ਨੂੰ ਅੱਗੋਂ ਵੇ, ਅੱਗੋਂ ਵੇ ਮਾਮਾ ਕੈਮਰੇ ਜੋ ਵੇ ਕਿੰਨੀ ਲਾਈਟ ਬੱਚੀ ਹੋਣੀ, ਉਹ ਇੱਧਰ ਵੇ ਕਿੱਥੇ ਪੈਂਦੀ ਲੈ, ਉਹ ਇੱਧਰ ਮਾਮਾ ਤੇਰੀ ਨੂੰ ਮਾਮਾ ਬੜੀ ਲੈਟ ਵੱਜਣ ਦੀ, ਪੂਰਾ ਇਸ਼ਕ ਵੀਡੀਓ ਬਣਾਉਣਾ ਤੇਰੀ ਕਿੱਥੇ ਫੋਨ ਦੇ, ਹੁਣ ਤਾਂ ਦੇ ਪਗਰ ਫਵਾਰਾ ਚੱਲਣ ਦੇ ਪੂਰੀ ਐਂਡ ਆਉਂਦੀ ਹੋ, ਚੱਲ ਚੱਲ ਚੱਲ
ਮਾਰ ਮੂੰਹ ਤੇ ਮਾਮਾ ਆਂਟੀ ਨੇ ਕਿਹਾ ਚੌਥੀ ਵਾਰੀ ਆ ਗਿਆ ਮੇਰੇ ਪਾਸ ਨੋਟ ਨਹੀਂ ਆ ਬੋਲ ਰਹੇ ਬਾਅਦ ਮੈਂ ਕਰੇਗਾ ਮੈਂ ਤੇਰੇ ਕੋਈ ਦੂੰਗੀ ਆ ਨੋਟ ਇਹਨਾਂ ਕਲੀ ਸਾ ਨੋਟ ਦੇ ਦਿੱਤਾ ਬਾਅਦ ਬਾਅਦ ਤੀਸਰੀ ਵਾਰੀ ਆਇਆ ਦਾ ਨੋਟ ਚੌਥੀ ਵਾਰੀ ਕਿੱਥੋਂ ਆ ਜਾਂਦੇ ਤੁਸੀਂ ਲੈਂਦੇ ਕਿਉਂ ਉਹ ਨੋਟ ਦੇ ਕੋ ਆਂਟੀ ਦੇ ਤਾਂ ਕਹਿਣਾ ਹੀ ਕਰੀ ਹੋਣਾ ਜ਼ੋਰ ਨੀ ਲੱਗਣ ਡਿਆ ਇੱਥੋਂ ਦੇ ਬੁਰਸ਼ ਫੇਰ ਫੇਰ ਸੰਗ ਵੇਲਾ ਤੁਹਾਡੇ ਘਰੇ ਭੱਜਣ ਨੂੰ ਤਿਆਰ ਹੋ ਗਈ ਘਰ ਚੱਲੀਏ ਫਿਰ ਕਿੱਥੇ ਜਾਣਾ ਤੂੰ ਨਰਾਇਣਗੜ ਕੀ ਕਰਨਾ ਕੰਮ ਨਾ ਬੜਾ ਜ਼ਰੂਰੀ ਸਮਾਨ ਸਮਾਨ ਖਾ ਕਿਹੜਾ ਨਾਲ ਲਿਆ ਜ਼ਰੂਰੀ ਕੰਮ ਸਮਾਨ ਕਿਹੜਾ ਲਗਾਇਆ ਜੀ ਅਸਾਂ